गुड मॉर्निंग। आज का टॉपिक फॉर डेयरी फार्मर्स हैगा डिस्कशन वास्ते, जदों जानवर दे जदों गावां जां मज्जां जिहड़ियां ने सूंदियां ने ते उन्हां दे सून ते बाद उन्हां नूं जेर नहीं पैंदी, जिहड़ी उन्हूं कहिंदे आ जेर दा ना पैना, ते उहदी जिहड़ी प्रॉपर जिहड़ा उहदा नां हैगा वो हैगा रिटेन्ड प्लेसेंटा। जिवें जेर हैगी है उन्हूं प्लेसेंटा कहिंदे आ। रिटेन्ड मीनस के जानवर दा अंदर ही जिहड़ी जेर है उहदा रुक जाना। बेसिकली जिहड़े जानवर ने सूण दे बाद चार पाँच घंटियां दे विच जिहड़ी है जेर है वह पै जाती है, बाहर आ जाती है, जिहड़े हैल्दी एनीमल्स होंदे ने, ठीक है। पर जदों ये जेर ये सूण दे चार पाँच घंटियां दे बाद ना पवे तो इट मीनस समझ लेना चाहिए कि जिहड़ी जेर है वह अंदर ही रुक गई है। तो ये जिहड़ा केस हैगा हुण रिटेन्ड प्लेसेंटा का केस बन गया। तो इनू देरी नहीं करनी और इनू सीरीयसली उस टाइम पर जल्दी तो जल्दी हल करन दी कोशिश करनी है। सब तो पहले मैं तुहानू दसांगी कि जेर जिहड़ी है उहदे अंदर रुकन दे किहड़े किहड़े कारण ने, फिर उस तो बाद मैं दसांगी कि जे जेर अंदर रुक जावे उहदियां की निशानियां ने, उस दे बाद मैं दसांगी कि इहदा ट्रीटमेंट की है, तो फिर दसांगी कि इहदी रोकथाम की है। हुण जिहड़ियां इहदे कारण हैगे ने रिटेन्ड प्लेसेंटा दे जां जेर अंदर रुकन ते जिहड़े कारण ने, वह बेसिकली कारण जिहड़ा असी फार्मर लैवल ते जे देखिए कि फार्मर कोलों किहड़ा उहदी मैनेजमेंट दे विच किहड़ा फॉल्ट आया हैगा, ता ओ हैगा रिटेन्ड प्लेसेंटा दे विच इक तां हैगियां ने बहुत सारियां बैक्टीरियल ते इनफेक्शियस डिजीज़ ने, ठीक है। उहदे विच मैटाबॉलिक डिजीज़ भी आंदियां ने जिहड़ियां कि विटामिनस ते मिनरल्स दी डेफिशिएंसी करके आंदियां ने। ये मैटाबॉलिक डिजीज़ हो गई, दैन बैक्टीरियल हो गई, तो वायरल डिजीज़ हो गई। जिमें बैक्टीरियल डिजीज़ दे विच हैगा ब्रूसीलोसिस, लैप्टोस्पायरोसिस, ट्यूबरकुलोसिस। वायरल डिजीज़ दे विच जो कोई भी वायरल डिजीज़ हैगी है IBR हैगी है, ठीक है, इनफेक्शियस बोवाइन राइनोट्रेकाइटिस हैगा, FMD हैगी है, ठीक है, या कोई होर वायरल प्रॉब्लम है जिहड़ी एनीमल नूं होई है, ते उहदे विच ए जिहड़ियां फिटल मैंबरन जिहड़ियां ने ओह रिटेन रह जांदियां ने। पर मेजर जिहड़ियां सैक्सुअली ट्रांसमिटेड डिजीज़ होंदियां ने जिहड़ियां कि थ्रू जदों मेटिंग कराने आपां, जिहड़े कई एनीमल्स जिहड़े ने ओह असीं आर्टिफिशियल इनसैमीनेशन दे नाल नहीं कवर कराते, उहनां दी नैचुरल सर्विस कराने हैं, तो वो जिवें उन्हां च मेजर जिहड़ी बीमारी है वह हैगी है ब्रूसीलोसिस, ठीक है। जदों रिटेन्ड प्लेसेंटा रहिंदा तो असीं सब तो पहला जिहड़ी दिमाग च साडे बीमारी आती है वह हैगी है ब्रूसीलोसिस। सो ये कारण हैगे ने, सो ये डिजीज़ हो गई। उस तो बाद जिहड़ियां मैटाबॉलिक डिजीज़ ने उहदे विच डेफिशेंसी डिजीज़ आ जांदियां ने। सो सानू जिहड़ी एनीमल नू वैल फैड रखना पएगा वाइटामिनस ते मिनरल्स दे नाल, उहदी फीड जिहड़ी है बैलेंस्ड फीड देनी पएगी। उस दे बाद जिहड़े कॉजेज दे विच आंदा ए जिहड़ियां मैटाबॉलिक डिजीज़ ने इन्हां करके ही एक कारण बनता हैगा यूटराइन अनर्शिया, जिहदे विच जिहड़ी बच्चेदानी है वह ए टॉनिक हो जाती है, उहदी प्रॉपर एक्टिविटी नहीं रहिंदी, कॉन्ट्रैक्शन एंड रिलैक्सेशन उहदियां ने जिहड़ियां ने, सुंगड़ना ते फिर दोबारा रिलैक्स करना वह घट जाता, ठीक है। सो ए एनर्शिया हो जाता, ए टॉनिक यूटरस हो जाता, तो उहदे करके भी एनीमल जिहड़ा हैगा उहदा प्लेसेंटा बाहर नहीं आता प्रॉपरली। उस दे बाद ए मेन मेजर जिहड़े ने कॉजेज हैगे ने कॉजेज ऑफ रिटेन्ड प्लेसेंटा, ठीक है। हुण उस दे बाद जिहड़ी हैगी कारणा तो बाद ये हैगा कि इहदियां प्लेसेंटा रिटेन होया इहदियां निशानियां की है। निशानियां हैगियां कि जदों एनीमल नॉर्मली सूया हैगा बच्चा दे दिता उहने, उस दे बाद जिहड़ियां फिटल मैंबरेंस ने वो एक्सपैल नहीं कीतियां एनीमल ने, ठीक है, जां
ਉਹਦੇ ਵਿੱਚ ਕੁਛ ਪਾਰਟ ਜਿਹੜਾ ਹੈਗਾ ਉਹ ਥੱਲੇ ਲਮਕ ਰਿਹਾ, ਸੂ ਤੋਂ ਬਾਹਰ ਲਮਕ ਰਿਹਾ, ਪਰ ਪੂਰਾ ਨਹੀਂ ਆਇਆ ਹੈਗਾ ਬਾਹਰ। ਠੀਕ ਹੈ, ਫਿਰ ਜੇ ਅਸੀਂ ਇਹਨੂੰ ਟੇਕ ਕੇਅਰ ਨਹੀਂ ਕਰਦੇ ਤਾਂ ਇਹ ਅੰਦਰ ਹੀ ਜਿਹੜਾ ਪਲੇਸੈਂਟਾ ਹੈਗਾ ਇਹ ਗਲ ਜਾਂਦਾ। ਗਲਣ ਦੇ ਨਾਲ ਕੀ ਹੁੰਦਾ ਕਿ ਇਨਫੈਕਸ਼ਨ ਹੋ ਜਾਂਦੀ ਹੈ, ਅਤੇ ਉਹ ਪਾਰਟ ਪਾਰਟ ਵਾਈਜ਼ ਤਰਲ ਜਿਹਾ ਅਤੇ ਬਦਬੂਦਾਰ ਜਿਹੜਾ ਫਲਿਊਡ ਹੈਗਾ ਉਹ ਨਿਕਲਦਾ ਹੈਗਾ ਸੂ ਦੇ ਵਿੱਚੋਂ ਬਾਹਰ, ਅਤੇ ਐਨੀਮਲ ਜਿਹੜਾ ਹੈਗਾ ਉਹ ਔਫ ਫੀਡ ਹੋ ਜਾਂਦਾ, ਦੁੱਧ ਸੁੱਕ ਜਾਂਦਾ ਉਹਦਾ, ਅਤੇ ਨਾਲ ਕੀ ਹੋ ਜਾਂਦਾ ਉਹਨੂੰ ਬੁਖਾਰ ਵੀ ਹੋ ਜਾਂਦਾ। ਠੀਕ ਹੈ, ਸੋ ਇਹ ਜਿਹੜੀਆਂ ਰਿਟੇਨ ਪਲੇਸੈਂਟਾ ਦੀਆਂ ਮੇਜਰ ਜਿਹੜੀਆਂ ਮੋਟੀਆਂ ਮੋਟੀਆਂ ਇਹਦੀਆਂ ਕਲੀਨਿਕਲ ਸਾਈਨ ਨੇ, ਇਹਦੀਆਂ ਨਿਸ਼ਾਨੀਆਂ ਹੈਗੀਆਂ ਨੇ। ਉਸ ਦੇ ਬਾਅਦ ਹੁਣ ਜਿਹੜਾ ਪਾਰਟ ਆਇਆ ਕਿ ਸਾਨੂੰ ਪਤਾ ਚੱਲ ਗਿਆ ਕਿ ਪਸ਼ੂ ਦੀ ਜੇਰ ਅਟਕ ਗਈ ਹੈ, ਨਿਕਲੀ ਨਹੀਂ ਹੈਗੀ, ਅਤੇ ਹੁਣ ਰੋਲ ਹੈਗਾ ਤੁਹਾਡੇ ਵੈਟਨਰੀ ਆਫਿਸਰ ਦਾ। ਸੋ ਆਪਣੇ ਏਰੀਏ ਦੇ ਵੈਟਨਰੀ ਆਫਿਸਰ ਦੀ ਸਹਾਇਤਾ ਦੇ ਨਾਲ ਆਪ ਹੀ ਨਹੀਂ ਕਰਨ ਲੱਗ ਪੈਣਾ, ਕਿਉਂਕਿ ਦੇਅਰ ਆਰ ਸੋ ਮੈਨੀ ਡਿਜ਼ੀਜ਼ ਜਿਹੜੀਆਂ ਕਿ ਹਿਊਮਨ ਨੂੰ ਵੀ ਹੋ ਜਾਂਦੀਆਂ ਨੇ, ਜਿਵੇਂ ਬਰੂਸੀਲੋਸਿਸ ਇਹ ਪਸ਼ੂਆਂ ਤੋਂ ਬੰਦਿਆਂ ਨੂੰ ਹੋ ਜਾਂਦੀ ਹੈ, ਲੈਪਟੋਸਪਾਇਰੋਸਿਸ ਪਸ਼ੂਆਂ ਤੋਂ ਬੰਦਿਆਂ ਨੂੰ ਹੋ ਜਾਂਦੀ ਹੈ, ਟ੍ਰਾਈਕੋਮੋਨੀਅਸਿਸ ਬੰਦਿਆਂ ਨੂੰ ਹੋ ਜਾਂਦੀ ਹੈ। ਸੋ ਦੀਜ਼ ਆਰ ਜ਼ੂਨੋਟਿਕ ਡਿਜ਼ੀਜ਼ਸ। ਸੋ ਤੁਸੀਂ ਧਿਆਨ 'ਚ ਇਹ ਗੱਲ ਰੱਖਣੀ ਹੈ ਕਿ ਆਪ ਹੀ ਨਹੀਂ ਲੱਗ ਪੈਣਾ ਉਹਨੂੰ ਜੇਰ ਨੂੰ ਕੱਢਣ ਲਈ, ਡਾਕਟਰ ਦੀ ਹੈਲਪ ਦੇ ਨਾਲ ਉਸ ਜੇਰ ਨੂੰ ਰਿਮੂਵ ਕਰਨ ਦੇ ਲਈ ਸਾਨੂੰ ਐਫਰਟਸ ਕਰਨੀਆਂ ਨੇ। ਸੋ ਸਭ ਤੋਂ ਪਹਿਲੇ ਜਿਹੜੀਆਂ ਹੈਗੀ ਹੈ, ਇੱਕ ਤਾਂ ਮੈਨੂਅਲ ਰਿਮੂਵਲ ਹੈਗੀ ਹੈ। ਠੀਕ ਹੈ, ਮੈਨੂਅਲ ਰਿਮੂਵਲ ਜਿਹੜੀ ਹੈ ਅੱਜ ਤੋਂ ਕਾਫੀ ਸਾਲ ਪਹਿਲੇ ਇਹਨੂੰ ਇੱਕ ਤਰੀਕਾ ਸੋਚਿਆ ਜਾਂਦਾ ਸੀ ਕਿ ਜੇਰ ਜਿਹੜੀ ਹੈ ਜਾਂ ਫੀਟਲ ਮੈਂਬਰਨਸ ਨੇ ਉਹਨੂੰ ਕੱਢ ਦਿਉ, ਤੁਸੀਂ ਮੈਨੂਅਲੀ ਹੱਥ ਪਾ ਕੇ ਕੱਢ ਲਓ ਬੱਚੇਦਾਨੀ 'ਚੋਂ। ਉਹਦੇ 'ਚ ਕੀ ਹੁੰਦਾ ਹੈ ਕਿ ਕਈ ਵਾਰੀ ਇਹ ਜਿਹੜੀ ਫੀਟਲ ਮੈਂਬਰਨਸ ਨੇ ਅਟੈਚ ਹੀ ਹੁੰਦੀਆਂ ਹਜੇ ਬੱਚੇਦਾਨੀ ਦੇ ਨਾਲ, ਇਹ ਜੁੜੀਆਂ ਹੁੰਦੀਆਂ, ਇੱਕ ਬਟਨ ਲਾਈਕ ਸਟਰਕਚਰ ਆਉਂਦਾ, ਕਰੰਕਲਸ ਹੁੰਦੇ ਨੇ, ਕੋਟੀਲੀਡਨਸ ਹੁੰਦੇ ਨੇ, ਉਹਦੇ ਨਾਲ ਇਹ ਜੁੜੀਆਂ ਹੁੰਦੀਆਂ ਨੇ, ਅਤੇ ਜਦੋਂ ਅਸੀਂ ਖਿੱਚ ਕੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਤਾਂ ਪੂਰੀ ਨਹੀਂ ਨਿਕਲਦੀ, ਦੂਜੀ ਇਹ ਉੱਥੋਂ ਜਦੋਂ ਟੀਅਰ ਕਰਦੇ ਹਾਂ ਤਾਂ ਖੂਨ ਵਗਣ ਲੱਗ ਪੈਂਦਾ। ਉਹਦੇ ਨਾਲ ਕੀ ਹੁੰਦਾ ਕਿ ਬੱਚੇਦਾਨੀ ਅੰਦਰੋਂ ਜ਼ਖਮੀ ਹੋ ਜਾਂਦੀ ਹੈ, ਅਤੇ ਬੱਚੇਦਾਨੀ ਦੀ ਜਿਹੜੀ ਅੰਦਰਲੀ ਝਿੱਲੀ ਹੈ ਉਹਦੀ ਸੋਜ ਹੋ ਜਾਂਦੀ ਹੈ, ਜਿਹਨੂੰ ਐਂਡੋਮੈਟ੍ਰਾਈਟਸ ਕਿਹਾ ਜਾਂਦਾ। ਲੇਟਰ ਔਨ ਇਨਫੈਕਸ਼ਸ ਸੋਜ ਹੋਣ ਕਰਕੇ ਅੰਦਰੋਂ ਪਸ ਨਿਕਲਦੀ ਹੈ, ਹੋਰ ਕਈ ਪ੍ਰੋਬਲਮਸ ਆਉਂਦੀਆਂ ਨੇ, ਅਤੇ ਜਿਹੜਾ ਜਾਨਵਰ ਹੈ ਕਈ ਵਾਰੀ ਬਾਂਝ ਪਾਉਂਦਾ, ਸ਼ਿਕਾਰ ਵੀ ਹੋ ਜਾਂਦਾ। ਠੀਕ ਹੈ, ਸੋ ਮੈਨੂਅਲੀ ਪ੍ਰੈਫਰ ਨਹੀਂ ਕੀਤਾ ਜਾਂਦਾ ਜੇਰ ਨੂੰ ਜਿਹੜਾ ਰਿਮੂਵ ਕਰਨਾ। ਉਸ ਤੋਂ ਬਾਅਦ ਆ ਜਾਂਦੀ ਹੈ ਹਾਰਮੋਨ ਥੈਰੇਪੀ, ਕਿ ਹਾਰਮੋਨ ਥੈਰੇਪੀ ਦੇ ਵਿੱਚ ਇਹ ਹੈਗਾ ਕਿ ਪ੍ਰੋਸਟਾਗਲੈਂਡਨਸ ਅਤੇ ਆਕਸੀਟੋਸਨ ਕੁਝ ਇਹੋ ਜਿਹੇ ਹਾਰਮੋਨਸ ਹੈਗੇ ਨੇ ਜਿਹੜੇ ਸੂਨ ਦੇ ਇਮੀਜੀਏਟ ਬਾਅਦ ਦਿੱਤੇ ਜਾਂਦੇ ਨੇ। ਠੀਕ ਹੈ, ਤੋ ਕਈ ਵਾਰੀ ਆਪਾਂ ਕੈਲਸ਼ੀਅਮ ਵੀ ਦਿੰਦੇ ਹਾਂ। ਇਹਦੇ ਨਾਲ ਬੇਸਿਕਲੀ ਕੀ ਹੁੰਦਾ ਕਿ ਜਿਹੜੀ ਬੱਚੇਦਾਨੀ ਹੈ ਉਹਦੀ ਜਿਹੜੀ ਥੱਕ ਗਈ ਹੈ, ਇਨਰਸ਼ੀਆ ਹੋ ਗਿਆ, ਉਹਦੀ ਪਾਵਰ ਜਿਹੜੀ ਹੈ ਵੱਧ ਜਾਂਦੀ ਹੈ, ਉਹਨੂੰ ਲਾਈਕ ਉਹਦੀ ਰਿਲੈਕਸੇਸ਼ਨ ਐਂਡ ਕੰਟਰੈਕਸ਼ਨ ਸ਼ੁਰੂ ਹੋ ਜਾਂਦੀ ਹੈ। ਇਹ ਵੀ ਇੰਨਾ ਕੋਈ ਇਫੈਕਟਿਵ ਮੈਥਡ ਨਹੀਂ ਹੈਗਾ ਹਾਰਮੋਨ ਦੇ ਨੇ ਇਹ, ਵੈਸੇ ਇੱਕ ਤਾਂ ਕੋਸਟਲੀ ਹੈਗਾ ਟ੍ਰੀਟਮੈਂਟ, ਇੱਕ ਵੈਸੇ ਵੀ ਐਨੀਮਲ ਦਾ ਜਿਹੜਾ ਨੈਚੁਰਲ ਸਟੇਟਸ ਹੈਗਾ ਹਾਰਮੋਨ ਦਾ ਉਹ ਖਰਾਬ ਹੋ ਜਾਂਦਾ। ਠੀਕ ਹੈ, ਸੋ ਜਿਹੜਾ ਬੈਸਟ ਮੈਥਡ ਅੱਜ ਦੀ ਡੇਟ ਵਿੱਚ ਦੇਖਿਆ ਗਿਆ ਹੈਗਾ ਫੀਟਲ ਮੈਂਬਰਨ ਦੀ ਟ੍ਰੀਟਮੈਂਟ ਲਈ, ਉਹ ਹੈਗਾ ਐਂਟੀਬਾਇਓਟਿਕ ਜਿਹੜੇ ਥੈਰੇਪੀ ਹੈਗੀ ਹੈ, ਐਂਟੀ ਇਨਫੈਕਟਿਵ ਜਾਂ ਐਂਟੀਬਾਇਓਟਿਕ ਜਿਹੜੀਆਂ ਦਵਾਈਆਂ ਨੇ ਉਹ ਦੇਣੀਆਂ ਨੇ ਜਾਨਵਰ ਨੂੰ ਲੋਕਲੀ ਵੀ, ਜਿਵੇਂ ਉਹਦੀ ਬੱਚੇਦਾਨੀ ਦੇ ਵਿੱਚ ਲਿਕੁਇਡ ਵੀ ਦੇ ਸਕਦੇ ਹਾਂ, ਗੋਲੀਆਂ ਵੀ ਰੱਖ ਸਕਦੇ ਹਾਂ, ਸਿਮਿਲਰਲੀ ਇੰਜੈਕਸ਼ਨ ਵੀ ਦੇ ਸਕਦੇ ਹਾਂ ਐਂਟੀਬਾਇਓਟਿਕਸ ਦੇ। ਠੀਕ ਹੈ, ਅਤੇ ਉਹਨੂੰ ਪੀਣ ਵਾਸਤੇ ਦਵਾਈਆਂ ਵੀ ਦੇ ਸਕਦੇ ਹਾਂ ਜਿਹਦੇ ਨਾਲ ਯੂਟਰਸ ਦੀ ਸਫਾਈ ਹੋ ਜਾਂਦੀ ਹੈ, ਜਿਵੇਂ ਯੂਟਰਾ ਸੇਫ, ਯੂਟਰਾ ਗਾਰਡ। ਠੀਕ ਹੈ, ਐਂਟੀਬਾਇਓਟਿਕਸ ਕਿੰਨੇ ਹੀ ਅੱਛੇ ਐਂਟੀਬਾਇਓਟਿਕਸ ਆ ਗਏ ਨੇ, ਹਮੇਸ਼ਾ ਅੱਛਾ ਐਂਟੀਬਾਇਓਟਿਕ ਪੂਰੀ ਡੋਜ਼ ਦੇ ਵਿੱਚ ਆਪਣੇ ਡਾਕਟਰ ਦੀ ਹੈਲਪ ਦੇ ਨਾਲ ਲਓ, ਅਤੇ ਘੱਟ ਤੋਂ ਘੱਟ ਜੇਰ ਦਾ ਟ੍ਰੀਟਮੈਂਟ ਜਿਹੜਾ 3 ਡੇਜ਼ ਮਿਨੀਮਮ ਜਿਹੜਾ ਇੰਟਰਾਯੂਟਰਾਈਨ, ਅਤੇ 5 ਡੇਜ਼ ਜਿਹੜਾ ਇੰਟਰਾ ਜਿਹਨੂੰ ਪਰੈਂਟਲ ਕਹਿੰਦੇ ਇੰਟਰਾ ਮਸਕੂਲਰ ਟ੍ਰੀਟਮੈਂਟ, ਜਾਂ ਜਿਹੜਾ ਟੀਕਾ ਲਗਾਉਂਦੇ ਹਾਂ ਆਪਾਂ ਐਨੀਮਲ ਦੇ, ਅਤੇ ਮੂੰਹ ਰਾਹੀਂ ਤਾਂ 10-12 ਦਿਨ ਉਹਦੀ ਦਵਾਈ ਦਿੰਦੇ ਰਹੋ, ਬਾਕੀ ਜਿਹੜੇ ਮਿਨਰਲਸ ਨੇ ਉਹਦਾ ਸਪਲੀਮੈਂਟ ਕਰਨਾ ਹੀ ਕਰਨਾ, ਕੈਲਸ਼ੀਅਮ ਦੇਣੇ ਹੈ, ਫੋਸਫੋਰਸ ਦੇਣਾ, ਕੈਲਸ਼ੀਅਮ ਅਤੇ ਫੋਸਫੋਰਸ ਜਿਹੜਾ ਉਹ ਬੈਲੈਂਸਡ ਰੇਸ਼ੋ ਦੇ ਵਿੱਚ ਦੇਣਾ ਹੈਗਾ। ਠੀਕ ਹੈ, ਸੋ
ਇਹਦਾ ਟਰੀਟਮੈਂਟ ਆਉਂਦਾ ਹੈਗਾ। ਅਤੇ ਨਾਲ ਇੱਕ ਆਪਾਂ ਇਹ ਵੀ ਐਡਵਾਈਸ ਕਰਦੇ ਹਾਂ ਕਿ ਪਰ ਰੈਕਟਲੀ ਯੂਟਰਸ ਦਾ ਮਸਾਜ ਵੀ ਅਸੀਂ ਕਰ ਸਕਦੇ ਹਾਂ, ਜਿਹਦੇ ਨਾਲ ਅੰਦਰ ਜਿਹੜੀ ਜਦੋਂ ਆਪਾਂ ਦਵਾਈ ਦਿੰਦੇ ਹਾਂ ਬੱਚੇਦਾਨੀ 'ਚ ਦਵਾਈ ਰੱਖਾਂਗੇ ਅਤੇ ਉਹ ਦਵਾਈ ਜਿਹੜੀ ਹੈ ਜੇਰ ਨੂੰ ਗਾਲ ਦੇਗੀ ਅਤੇ ਟੁਕੜੇ ਟੁਕੜੇ 'ਚੋਂ ਬਾਹਰ ਆਏਗੀ। ਸੋ ਉਹ ਟੁਕੜਿਆਂ ਨੂੰ ਪ੍ਰੋਪਰਲੀ ਬਾਹਰ ਕੱਢਣ ਵਾਸਤੇ ਅਸੀਂ ਜੂ ਬੱਚੇਦਾਨੀ ਦੀ ਪਰ ਰੈਕਟਲੀ ਮਸਾਜ ਵੀ ਕਰ ਸਕਦੇ ਹਾਂ, ਠੀਕ ਹੈ, ਐਨੀਮਲ ਦੀ। ਤਾਂ ਔਰ ਇਹ ਕਰਨਾ ਸਾਰਾ ਕੁਛ ਆਪਣੇ ਡਾਕਟਰ ਦੀ ਹੈਲਪ ਦੇ ਨਾਲ ਹੈ, ਡਾਕਟਰ ਹੀ ਕਰਨਗੇ, ਡਾਕਟਰ ਸਾਹਿਬ ਜਿਹੜੇ ਤੁਹਾਡੇ ਏਰੀਏ ਦੇ ਇੰਚਾਰਜ ਡਾਕਟਰ ਸਾਹਿਬ ਹੋਣਗੇ। ਉਸ ਦੇ ਬਾਅਦ ਇਹ ਜਿਹੜੀ ਆਉਂਦੀ ਹੈ ਐਂਟੀ ਇਨਫੈਕਟਿਵ ਥੈਰੇਪੀ ਹੋ ਗਈ, ਅਤੇ ਉਸ ਦੇ ਬਾਅਦ ਜਿਹੜਾ ਅੱਗੇ ਆ ਗਿਆ ਹੈਗਾ ਕਾਜ਼ਸ ਆਫ ਰਿਟੈਂਸ਼ਨ ਹੋ ਗਿਆ। ਦੈਨ ਪ੍ਰੀਵੈਂਸ਼ਨ ਦੇ ਵਿੱਚ ਦੱਸਣ ਵਾਲੀ ਜਿਹੜੀ ਗੱਲ ਹੈ ਉਹ ਇਹ ਹੈਗੀ ਹੈ ਕਿ ਮੈਟਾਬੋਲਿਕ ਡਿਜ਼ੀਜ਼ ਤੋਂ ਐਨੀਮਲ ਨੂੰ ਪ੍ਰੀਵੈਂਟ ਕਰਨਾ, ਕਿ ਜਿੰਨੀਆਂ ਵੀ ਡੈਫੀਸ਼ੀਐਂਸੀ ਆਫ ਵਾਈਟਾਮਿਨਸ ਐਂਡ ਮਿਨਰਲਸ ਕਰਕੇ ਡਿਜ਼ੀਜ਼ ਹੁੰਦੀਆਂ ਨੇ ਦੋਜ਼ ਆਰ ਮੈਟਾਬੋਲਿਕ ਡਿਜ਼ੀਜ਼, ਜਿਵੇਂ ਕਿਟੋਸਿਸ ਹੈ, ਐਸੀਡੋਸਿਸ ਹੈਗਾ, ਦੈਨ ਮਿਲਕ ਫੀਵਰ ਵੀ ਉਹਦੇ 'ਚ ਹੀ ਆਉਂਦਾ ਹੈ, ਠੀਕ ਹੈ। ਸਾਰੀਆਂ ਮੈਟਾਬੋਲਿਕ ਡਿਜ਼ੀਜ਼ ਨੇ, ਔਰ ਇਹਨਾਂ ਦੀ ਪ੍ਰੀਵੈਂਸ਼ਨ ਹੁੰਦੀ ਹੈ ਪ੍ਰੋਪਰ ਨਿਊਟ੍ਰੀਸ਼ਨ ਦੇ ਨਾਲ, ਕਿ ਜਦੋਂ ਐਨੀਮਲ ਗੱਭਣ ਹੁੰਦਾ ਅਤੇ ਸੂਣ ਤੋਂ ਥੋੜ੍ਹੇ ਦਿਨ ਪਹਿਲੇ 2 ਮਹੀਨੇ ਪਹਿਲੇ ਉਹਦੀ ਜਿਹੜੀ ਡਾਇਟ ਹੈਗੀ ਹੈ ਉਹਨੂੰ ਫੀਡ ਪ੍ਰੋਪਰ ਫੀਡ ਉਹਦੀ ਜਿੰਨੀ ਉਹਦੀ ਮਿਲਕ ਯੀਲਡ ਹੈਗੀ ਹੈ ਉਹਦੇ ਹਿਸਾਬ ਦੇ ਨਾਲ ਐਨੀਮਲ, ਇੱਕ ਐਨੀਮਲ ਨੂੰ ਸੂਣ ਤੋਂ ਪਹਿਲੇ 2 ਮਹੀਨੇ ਪਹਿਲੇ ਜੇ ਤੁਸੀਂ ਚੋਣਾ ਬੰਦ ਕਰ ਦਿਉ, 2-3 ਮਹੀਨੇ ਉਹਨੂੰ ਛੱਡ ਦਿਉ, ਡਰਾਇੰਗ ਕਰੋ ਉਹਦੀ, ਠੀਕ ਹੈ, ਅਤੇ ਉਹਨੂੰ ਛੱਡ ਦਿਉ ਦੁੱਧ ਨਾ ਚੋ, ਇਹ ਵੀ ਇੱਕ ਕੰਟਰੀਬਿਊਟਰੀ ਫੈਕਟਰ ਹੈਗਾ, ਉਹਦੇ 'ਚ ਪ੍ਰੋਪਰ ਯੋਗਦਾਨ ਪਾਉਂਦਾ ਹੈ ਕਿ ਜਾਨਵਰ ਜਿਹੜਾ ਹੈਲਦੀ ਰਹਿੰਦਾ ਅਤੇ ਉਹਦੇ ਵਿੱਚ ਜੇਰ ਜਿਹੜੀ ਹੈ ਜੇਰ ਜਾਂ ਇਵੇਂ ਦੇ ਹੋਰ ਡਿਸਟੋਕੀਆ ਹੋ ਗਿਆ, ਜੇਰ ਦਾ ਅਟਕਣਾ ਹੋ ਗਿਆ, ਜਾਂ ਇਹੋ ਜਿਹੜਾ ਹੈਗਾ ਐਂਡੋਮੈਟ੍ਰਾਈਟਸ ਜਿਹੜਾ ਹੈਗਾ, ਜਾਂ ਇਹ ਜਿਹੜੀਆਂ ਪ੍ਰੋਬਲਮਸ ਨੇ ਇਹ ਨਹੀਂ ਆਉਂਦੀਆਂ ਜੇ ਆਪਾਂ ਐਨੀਮਲ ਨੂੰ 2-3 ਮਹੀਨੇ ਸੂਣ ਤੋਂ ਪਹਿਲੇ ਬੰਦ ਕਰ ਦਿੰਦੇ ਹਾਂ ਚੋਣਾ, ਅਤੇ ਉਸ ਪੀਰੀਅਡ ਦੇ ਵਿੱਚ ਉਹਦੀ ਅੱਛੀ ਵਧੀਆ ਸੇਵਾ ਕਰਦੇ ਹਾਂ, ਫੀਡ ਦਿੰਦੇ ਹਾਂ ਉਹਨੂੰ ਕੰਸਨਟ੍ਰੇਟ ਪਲੱਸ ਮਿਨਰਲ ਮਿਕਸਚਰ ਰੈਗੂਲਰਲੀ ਰੈਗੂਲਰ ਬੇਸਿਸ 'ਤੇ ਉਹਨੂੰ ਫੀਡ ਕਰਦੇ ਹਾਂ। ਦੈਨ ਇੱਕ ਪ੍ਰਪੋਰਸ਼ਨ ਆਫ ਜਿਹੜਾ ਪ੍ਰੋਪਰ ਪ੍ਰਪੋਰਸ਼ਨ ਦੇ ਵਿੱਚ ਅਸੀਂ ਫੀਡ ਕਰਾਂਗੇ ਕੈਲਸ਼ੀਅਮ ਅਤੇ ਫੋਸਫੋਰਸ ਦੀ ਜਿਹੜੀ ਰੇਸ਼ੋ ਹੈਗੀ ਹੈ 1.5 ਕੈਲਸ਼ੀਅਮ ਅਤੇ 1:1 ਜਿਹੜੀ ਹੈ ਇਜ਼ ਟੂ 1:1 ਫੋਸਫੋਰਸ ਉਹਨੂੰ ਪ੍ਰੋਪਰਲੀ ਫੀਡ ਕਰਾਂਗੇ, ਤਾਂ ਜਿਹੜੀ ਯੂਟਰਸ ਹੈ ਉਹ ਟੋਨ ਰਹੇਗਾ, ਉਹਦਾ ਜਿਹੜਾ ਰੀਪ੍ਰੋਡਕਟਿਵ ਔਰਗਨਸ ਹੈਗੇ ਨੇ ਟਰੈਕਟ ਹੈਗਾ ਬੱਚੇਦਾਨੀ ਉਹ ਪ੍ਰੋਪਰ ਟੋਨੈਸਿਟੀ ਉਹਦੀ ਬਣੇ ਰਹੇਗੀ, ਅਤੇ ਸੈਪਰੇਟਲੀ ਵੀ ਅਸੀਂ ਫੋਸਫੋਰਸ ਸੈਪਰੇਟਲੀ ਵੀ ਮਿਨ ਦੇ ਵਿੱਚ ਮਿਕਸ ਸਿਰਪ ਦੀ ਫੋਰਮ ਦੇ ਵਿੱਚ ਵੀ ਅਸੀਂ ਉਹਨੂੰ ਦੇਣਾ ਹੈਗਾ, ਅਤੇ ਵਿਟਾਮਿਨ ਈ ਅਤੇ ਵਿਟਾਮਿਨ ਜਿਹੜਾ ਵਿਟਾਮਿਨ ਈ ਐਂਡ ਸਿਲੀਨੀਅਮ ਇੱਕ ਮਿਨਰਲ ਹੈਗਾ, ਇਹਦੀ ਵੀ ਜਿਹੜੀ ਫੀਡਿੰਗ ਹੈਗੀ ਹੈ ਉਹ ਵੀ ਇਸ ਪ੍ਰੋਬਲਮ ਤੋਂ ਜਾਨਵਰ ਨੂੰ ਬਚਾਉਂਦੀ ਹੈਗੀ ਹੈ, ਠੀਕ ਹੈ। ਸੋ ਇਹ ਪ੍ਰੀਵੈਂਸ਼ਨ ਦੇ ਵਿੱਚ ਆਉਂਦਾ, ਅਤੇ ਓਵਰਆਲ ਜੇ ਅਸੀਂ ਐਨੀਮਲ ਨੂੰ ਜੇ ਅਸੀਂ ਮੋਟਾ ਮੋਟਾ ਦੇਖਿਆ ਜਾਵੇ ਕਿ ਐਨੀਮਲ ਨੂੰ ਇਸ ਪ੍ਰੋਬਲਮ ਤੋਂ ਬਚਾਉਣਾ ਹੋਵੇ ਤਾਂ ਉਹਨੂੰ ਇੱਕ ਤਾਂ ਦੁੱਧ ਚੋਣਾ ਉਹਦਾ ਬੰਦ ਕਰ ਦਿਉ ਸੂਣ ਤੋਂ 2-3 ਮਹੀਨੇ ਪਹਿਲੇ, ਨੰਬਰ 2 'ਤੇ ਉਹਨੂੰ ਅੱਛਾ ਡਾਇਟ ਦੇਣੀ ਸ਼ੁਰੂ ਕਰ ਦਿਉ, ਠੀਕ ਹੈ, ਨੰਬਰ 3 'ਤੇ ਉਹਦੀ ਟਰਾਂਸਪੋਰਟ ਵਗੈਰਾ ਬੰਦ ਕਰ ਦਿਉ, ਜਿਹੜੀ ਆਪਾਂ ਲਾਈਕ ਕਈ ਵਾਰੀ ਆਪਾਂ ਕਰਦੇ ਹਾਂ ਕਿ ਐਨੀਮਲ ਨੂੰ ਟਰਾਂਸਪੋਰਟ ਕਰ ਦਿੰਦੇ ਹਾਂ ਉਹਨਾਂ ਦਿਨਾਂ ਦੇ ਵਿੱਚ, ਉਹ ਵੀ ਜਦੋਂ ਉਹਦੀ ਨਿਊ ਇਨਵਾਇਰਮੈਂਟ ਆ ਜਾਂਦਾ ਐਨੀਮਲ ਦਾ ਨਵੇਂ ਵਾਤਾਵਰਨ 'ਚ ਚਲੀ ਜਾਂਦੀ ਹੈ, ਉਹਦੇ ਨਾਲ ਵੀ ਐਨੀਮਲ ਦਾ ਜਿਹੜਾ ਪ੍ਰੋਸੀਜਰ ਸਿਸਟਮ ਹੈਗਾ ਉਹ ਲਾਈਕ ਪੁਰਾਣੇ ਵਾਤਾਵਰਨ ਨਵੇਂ ਵਾਤਾਵਰਨ ਨੂੰ ਐਡਜਸਟ ਨਹੀਂ ਹੁੰਦਾ ਅਤੇ ਇਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ। ਸੋ ਫਾਰਮਰਸ ਦੇ ਕਰਨ ਵਾਲੀ ਜਿਹੜੀ ਗੱਲ ਹੈਗੀ ਇੱਕ ਉਹਨੂੰ ਸੈਪਰੇਟ ਕਰਨਾ ਹੈਗਾ, ਜਦੋਂ ਸੂਣ ਦੇ ਵਿੱਚ ਉਹਦੇ 8-10 ਦਿਨ ਜਾਂ ਮਹੀਨਾ ਰਹਿ ਜਾਵੇ ਤਾਂ ਐਨੀਮਲ ਨੂੰ ਇਕੱਲਾ ਕਰਨਾ ਹੁੰਦਾ ਸੈਪਰੇਟ, ਤਾਂ ਕਿ ਉਹ ਆਪਣੇ ਐਨਵਾਇਰਮੈਂਟ ਨੂੰ ਜਿਵੇਂ ਅਪਣਾ ਲਏ, ਜਿਹੜਾ ਉਹਦਾ ਨਿਊ ਰੂਮ ਹੈਗਾ ਜਿਹਦੇ ਵਿੱਚ ਉਹਨੇ ਸੂਣਾ ਹੈਗਾ, ਠੀਕ ਹੈ, ਅਤੇ ਸੂਣ ਵੇਲੇ ਵੀ ਐਨੀਮਲ ਦੀ ਪ੍ਰੋਪਰ ਕੇਅਰ, ਜਿਹੜੇ ਡੇ ਨੂੰ ਐਨੀਮਲ ਸੂ ਰਿਹਾ ਉਸ ਦਿਨ ਉਹਨੂੰ ਡਰਾਈ ਮੈਟਰ ਫੀਡ ਕਰਨਾ ਤਾਂ ਕਿ ਉਹ ਐਨੀਮਲ ਦੀ ਇਵੈਕੂਏਸ਼ਨ ਹੋ ਜਾਵੇ, ਉਹਦੀ ਰੈਕਟਮ ਦੀ ਪ੍ਰੋਪਰ ਸਫਾਈ ਹੋ ਜਾਵੇ, ਉਹਦੇ ਅੰਦਰੋਂ ਗੋਬਰ ਵਗੈਰਾ ਸਾਰਾ ਬਾਹਰ ਨਿਕਲ ਜਾਵੇ, ਫਰੈਸ਼ ਵਾਟਰ, ਐਂਪਲ ਆਫ ਵਾਟਰ, ਐਨਵਾਇਰ ਜਿਵੇਂ ਕਿਹੋ ਜਿਹਾ ਵੈਦਰ ਹੈਗਾ, ਸਰਦੀਆਂ ਨੇ ਤਾਂ ਸਰਦੀਆਂ ਵਰਗਾ ਐਨਵਾਇਰਮੈਂਟ ਅੰਦਰ ਰੱਖੋ, ਗਰਮੀਆਂ ਨੇ ਤਾਂ ਕੂਲ ਐਂਡ ਡਰਾਈ ਐਨਵਾਇਰਮੈਂਟ ਪ੍ਰੋਵਾਈਡ ਕਰੋ,
ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਭਾਵੇਂ ਛੋਟੀਆਂ ਛੋਟੀਆਂ ਨੇ ਪਰ ਐਨੀਮਲ ਨੂੰ ਹੈਲਦੀ ਅਤੇ ਕੰਫਰਟੇਬਲ ਰੱਖਣ ਵਿੱਚ ਬਹੁਤ ਹੈਲਪ ਕਰਦੀਆਂ ਨੇ। ਸੋ ਬਾਅਦ ਵਿੱਚ ਜਿਹੜੀ ਇਹ ਬੜੀ ਮੁਸ਼ਕਲ ਆਉਂਦੀ ਹੈ ਐਨੀਮਲ ਲਈ ਤਾਂ ਹੈ ਹੀ ਹੈ, ਫਾਰਮਰ ਜਿਹਨੇ ਇੰਨੇ ਮਹੀਨੇ ਸੇਵਾ ਕਰਕੇ ਐਂਡ ਡੇ ਉਹਦਾ ਆਇਆ ਕਿ ਐਨੀਮਲ ਪਾਰਚੂਰੇਟ ਕਰ ਰਿਹਾ ਅਤੇ ਅੱਗਿਓਂ ਪ੍ਰੋਬਲਮ ਆ ਗਈ ਹੈ ਕਿ ਉਹ ਫੀਟਲ ਮੈਂਬਰਨ ਰਿਟੇਨ ਹੋ ਗਈਆਂ ਨੇ, ਰਿਟੈਨਸ਼ਨ ਔਫ ਫੀਟਲ ਮੈਂਬਰਨਸ ਦੇ ਨਾਲ ਪ੍ਰੋਡਕਸ਼ਨ 'ਤੇ ਬਹੁਤ ਲੋਸ ਹੁੰਦਾ, ਪ੍ਰੋਡਕਸ਼ਨ ਦਾ ਦੁੱਧ ਨਹੀਂ ਐਨੀਮਲ ਦਿੰਦਾ, ਘੱਟ ਦਿੰਦਾ ਦੁੱਧ। ਸੋ ਆਪਾਂ ਜੇ ਦੇਖਿਆ ਜਾਈਏ ਜਾਵੇ ਕਿ ਅਸੀਂ ਖੁਦ ਵੀ ਆਪਣੇ ਐਨੀਮਲ ਨੂੰ ਹੈਲਦੀ ਉਹਦੀ ਜਿਹੜੀ ਐਂਡ ਹੋਵੇ, ਹੈਲਦੀ ਕਾਵਿੰਗ ਹੋਵੇ ਉਹਦੀ, ਹੈਲਦੀ ਪਾਰਚੂਰੇਸ਼ਨ ਹੋਵੇ, ਅਤੇ ਇਸ ਲਈ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਦਾ ਧਿਆਨ ਰੱਖੋਗੇ ਤਾਂ ਐਨੀਮਲ ਜਿਹੜਾ ਹੈ ਬੜਾ ਅੱਛਾ, ਉਹਦਾ ਜਿਹੜਾ ਕਾਫ ਹੈ ਉਹਦੀ ਵੀ ਅੱਛਾ ਹੈਲਦੀ ਬੋਰਨ ਹੋਏਗਾ, ਦੁੱਧ ਵੀ ਵਧੀਆ ਹੋਏਗਾ ਅਤੇ ਪਲਸੈਂਟਾ ਜਿਹੜਾ ਉਹ ਵੀ ਆਰਾਮ ਦੇ ਨਾਲ ਉਹ ਪੈ ਜਾਏਗਾ, ਜੇਰ ਪੈ ਜਾਏਗੀ ਅਤੇ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਏਗੀ। ਸੋ ਇਹ ਸਾਰੀਆਂ ਗੱਲਾਂ ਭਾਵੇਂ ਛੋਟੀਆਂ ਹੀ ਨੇ ਪਰ ਇਹਨਾਂ ਦਾ ਧਿਆਨ ਰੱਖਣਾ ਤੁਸੀਂ, ਠੀਕ ਹੈ ਜੀ। ਥੈਂਕ ਯੂ ਵੈਰੀ ਮੱਚ।